ਅਸੀਂ 1992 ਤੋਂ ਇਹ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਹੌਲੀ ਹੌਲੀ ਦੋਵਾਂ ਬਕਸਿਆਂ ਤੋਂ ਲੈ ਕੇ ਕੰਮ ਸ਼ੁਰੂ ਕਰਕੇ 1 ਸਾਲ ਦੇ ਵਿੱਚ 25 ਬਕਸੇ ਹੋ ਗਏ। 25 ਬਕਸਿਆਂ ਤੋਂ ਲੈ ਕੇ ਉਸ ਤੋਂ ਬਾਅਦ ਹੌਲੀ ਹੌਲੀ ਕੰਮ ਵੱਧਦਾ ਗਿਆ। 4-5 ਸਾਲਾਂ ਦੇ ਵਿੱਚ ਅਸੀਂ 350 ਬਕਸਾ ਕਰ ਲਿਆ ਸੀ। ਮੁੜ ਕੇ ਦਿਨ ਬ ਦਿਨ ਜਿਹੜੀ ਮੱਖੀ ਵੱਧਦੀ ਸੀ ਉਹ ਅਸੀਂ ਵੇਚਦੇ ਰਹੇ ਹਾਂ। ਸ਼ਹਿਦ ਤੋਂ ਆਮਦਨ ਹੁੰਦੀ ਰਹੀ ਹੈ। ਉਸ ਤੋਂ ਬਾਅਦ 2000 ਦੇ ਵਿੱਚ ਅਸੀਂ ਆ ਕੇ ਆਤਮਾ ਦੇ ਨਾਲ ਜੁੜੇ ਹਾਂ। ਆਤਮਾ ਦਾ ਸਾਨੂੰ ਇਹ ਫਾਇਦਾ ਹੋਇਆ, ਜਿਵੇਂ ਕਿ ਕਣਕ ਦਾ ਬੀਜ ਸਾਨੂੰ ਫ੍ਰੀ ਦਿੱਤਾ 2 ਕਿੱਲਿਆਂ ਦਾ। ਉਹਨਾਂ ਨੇ ਇਹ ਜਾਣਕਾਰੀ ਉਹਦੇ ਉੱਤੇ ਰੇਹ ਸਪਰੇਅ ਫ੍ਰੀ ਦਿੱਤੀ। ਦੂਜੇ ਨੰਬਰ 'ਤੇ ਆਤਮਾ ਦੇ ਵਿੱਚ ਜੋ ਵੀ ਟ੍ਰੇਨਿੰਗਾਂ ਆਉਂਦੀਆਂ, ਜਿਵੇਂ ਸਾਨੂੰ ਪੂਨੇ ਦੇ ਵਿੱਚ ਟ੍ਰੇਨਿੰਗ ਲਗਵਾਈ ਗਈ ਸੀ ਪਿਛਲੇ ਸਾਲ, 2 ਟ੍ਰੇਨਿੰਗਾਂ ਦਿੱਲੀ ਦੇ ਵਿੱਚ ਲਵਾਈਆਂ ਗਈਆਂ ਸੀ। ਉਹਨਾਂ ਤੋਂ ਸਾਨੂੰ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਜਿਹੜੀ ਟ੍ਰੇਨਿੰਗ ਸੀ, ਇਹਨਾਂ 'ਤੇ ਬਿਮਾਰੀਆਂ ਦਾ ਬਹੁਤ ਘਾਟ ਸੀਗੀ, ਪਤਾ ਨਹੀਂ ਸੀ ਲੱਗਦਾ। ਜਿਹੜੀ ਪੂਨੇ ਵਾਲੀ ਟ੍ਰੇਨਿੰਗ ਸੀਗੀ ਉੱਥੇ ਮਾਈਟ ਦਾ, ਮੋਮੀ ਕੀੜੇ ਦਾ ਪੂਰੀ ਡੂੰਘਾਈ ਤਾਈਂ ਜਾਣਕਾਰੀ ਉੱਥੋਂ ਮਿਲੀ ਸਾਨੂੰ। ਇਹਦੇ ਵਿੱਚ ਆਤਮਾ ਕਰਕੇ ਵੀ ਸਾਨੂੰ ਹਰੇਕ ਟ੍ਰੇਨਿੰਗ ਵਿੱਚ ਬਹੁਤ ਫਾਇਦਾ ਹੁੰਦਾ। ਖੇਤੀ ਦੇ ਵਿੱਚ ਲਾਭ ਮਿਲਦਾ, ਜਿਵੇਂ ਝੋਨਾ, ਕਣਕ, ਮੱਕੀ ਦੇ ਟ੍ਰਾਇਲ ਮਿਲਦੇ ਆ, ਸਰੋਂ ਦੇ ਮਿਲਦੇ ਆ, ਹੋਰ ਲੈ ਲਈਏ। ਇਹਦੇ ਬਾਰੇ ਦੱਸ ਦੇਣਾ ਵੀ ਉੱਥੇ ਟ੍ਰੇਨਿੰਗ ਇਹਦੇ ਵਰਤਣ ਦਾ ਤਰੀਕਾ। ਇਹਦੇ ਵਿੱਚ ਉਹਨਾਂ ਨੇ ਜਿਹੜੀ ਸੁੰਡੀ ਨੂੰ ਬਿਮਾਰੀ ਪੈਂਦੀ ਸੀ, ਸੁੰਡੀ ਨੂੰ ਬਿਮਾਰੀ ਲਾਰਵਾ ਸੁੱਕਣ ਦੇ ਵਾਸਤੇ ਡਾਕਟਰੀ ਟ੍ਰੇਨਿੰਗ ਲਗਾਈ ਪੂਨੇ ਦੇ ਵਿੱਚ। ਜਿਹੜੀ ਬਰੂਡ ਨੂੰ ਬਿਮਾਰੀ ਇੱਕ ਬਰੀਕ ਚਿਚੜੀ ਸੀ, ਉਹ ਚਿਚੜੀ ਵਾਸਤੇ ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਲੈਕਚਰ ਲਾਏ 2। ਹੋਰ ਜਿਵੇਂ ਮੱਖੀ ਨੂੰ ਇੱਕ ਉੱਡਣ ਦੀ ਬਿਮਾਰੀ ਪੈ ਜਾਂਦੀ ਹੈ, ਉਹਦੇ ਵਿੱਚ ਦੱਸਿਆ। ਤੀਜੇ ਨੰਬਰ 'ਤੇ ਜੋ ਰਾਣੀ ਮੀਟਿੰਗ ਦਾ ਸਮਾਂ ਸੀ, ਸਹੀ ਤਰੀਕਾ ਸੀ, ਉਹਦੇ ਬਾਰੇ ਜਾਣਕਾਰੀ ਦਿੱਤੀ। ਤੀਜੇ ਨੰਬਰ 'ਤੇ ਉਹਨਾਂ ਨੇ ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਘਾਟ ਸੀ, ਉਹ ਦੱਸਿਆ ਕਿ ਸੁਪਰ ਤੋਂ ਬਿਨਾਂ ਸ਼ਹਿਦ ਨਹੀਂ ਕੱਢਣਾ। ਸੁਪਰ ਲਾ ਕੇ ਸ਼ਹਿਦ ਕੱਢੋਗੇ ਤਾਂ ਬਰੂਡ ਵੀ ਬਹੁਤ ਬਚਿਆ ਰਹੂਗਾ, ਮੱਖੀ ਦਾ ਵੀ ਬਹੁਤ ਫਾਇਦਾ ਹੋਊਗਾ। ਉਹਦੇ 'ਚ ਸ਼ਹਿਦ ਦੀ ਜਿਹੜੀ ਕੁਆਲਿਟੀ ਆ ਉਹ ਵੀ ਤੇਜ਼ ਰਹੂਗੀ। ਜਿਹੜੀ ਬਰੂਡ ਦੇ ਆਪਾਂ ਵਿੱਚ ਸ਼ਹਿਦ ਕੱਢਦੇ ਹਾਂ, ਉਹਦੇ ਨਾਲ ਸੁੰਡੀ ਵਿੱਚ ਘੁਲ ਕੇ ਸ਼ਹਿਦ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਆਪਾਂ ਨੂੰ ਸ਼ਹਿਦ ਆ ਉਹ ਬਿਲਕੁਲ ਸੁਪਰ ਚੈਂਬਰ ਦੇ ਵਿੱਚੋਂ ਹੀ ਕੱਢਣਾ ਚਾਹੀਦਾ। ਬਾਕੀ ਜਿਹੜੀ ਮੱਖੀ ਆ ਉਹ ਘੱਟ ਤੋਂ ਘੱਟ 8 ਫਰੇਮ ਤੋਂ ਘੱਟ ਨਹੀਂ ਹੋਣੀ ਚਾਹੀਦੀ। ਤੀਜੇ ਨੰਬਰ 'ਤੇ ਅਸੀਂ ਬਾਗਬਾਨੀ ਦੇ ਥਰੂ ਪੰਜਾਬ ਗੌਰਮੈਂਟ ਰਜਿਸਟ੍ਰੇਸ਼ਨ ਦਿੰਦੀ ਸੀ, ਉਹਦੇ ਵਿੱਚ ਜਿਹੜੀ ਕਿ ਉਸ ਆਪਾਂ ਅੱਗੇ ਮੱਖੀ ਵੇਚਦੇ ਹਾਂ ਉਹਦੇ ਉੱਤੇ ਸਬਸਿਡੀ ਮਿਲਦੀ ਹੈ। ਉਹ ਵੀ ਸਾਡੇ ਕੋਲ ਐਤਕੀ 3 ਸਾਲ ਤੋਂ ਲਈ ਵੀ ਹੈ। ਉਹ ਅਸੀਂ ਅੱਗੇ ਜਿਹੜੀ ਕਿਸਾਨਾਂ ਨੂੰ ਮੱਖੀ ਸਪਲਾਈ ਕਰਦੇ ਹਾਂ, ਉਹਦੇ 'ਤੇ ਆਪਾਂ ਮੱਖੀ ਵੇਚਦੇ ਹਾਂ ਅਤੇ ਕਿਸਾਨ ਨੂੰ ਉਹ ਆਪਣੇ ਬਿੱਲ 'ਤੇ ਸਬਸਿਡੀ ਮਿਲਦੀ ਹੈ। ਤੀਜੇ ਨੰਬਰ 'ਤੇ ਸਾਡਾ 9 ਸਾਲ ਹੋ ਗਿਆ ਐਗਮਾਰਕ ਲਏ ਨੂੰ। ਉਹਦੇ 'ਤੇ ਵੀ ਐਗਮਾਰਕ ਦਾ ਜਿਹੜਾ ਉਹ ਰੁਝਾਨ ਹੈਗਾ, ਵੈਸੇ ਸ਼ਹਿਦ ਸਾਡਾ 80 ਤੋਂ 100 ਦੇ ਕਰੀਬ ਵਿਕਦਾ। ਅਤੇ ਉਸ ਤੋਂ ਬਾਅਦ ਜਦੋਂ ਐਗਮਾਰਕ ਆ ਉਹਦੇ 'ਚ ਅਸੀਂ 250 ਰੁਪਏ ਨੂੰ ਵੇਚ ਰਹੇ ਹਾਂ ਸ਼ਹਿਦ। ਅਤੇ ਪਹਿਲਾਂ ਸੈਂਪਲ ਭੇਜਦੇ ਆ, ਸੈਂਪਲ ਸਹੀ ਹੋ ਜਾਂਦਾ, ਸਾਨੂੰ ਉਹਦੇ ਲਾਟ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਅਸੀਂ ਲੈਵਲਿੰਗ ਕਰ ਦਿੰਦੇ ਹਾਂ ਅਤੇ ਉਹ ਸਾਡਾ ਮਤਲਬ ਸਾਲ ਦਾ 70 ਕੁਆਂਟਲ ਤੋਂ ਲੈ ਕੇ 100 ਕੁਆਂਟਲ ਦੇ ਕਰੀਬ ਅਸੀਂ ਉਹ ਉੱਥੇ ਵੇਚਦੇ ਹਾਂ। ਜਿਹੜਾ ਸਰੋਂ ਦਾ ਸ਼ਹਿਦ ਆ ਉਹ ਆਪਣੇ ਪੰਜਾਬ ਦੇ ਵਿੱਚ ਅਜੇ ਪ੍ਰਫੁੱਲਤ ਨਹੀਂ ਹੋਇਆ, ਉਹ ਪੰਜਾਬ ਦੇ ਲੋਕ ਉਹਨੂੰ ਖਾਣ ਨਹੀਂ ਲੱਗੇ। ਉਹ ਜੰਮਿਆ ਹੋਣ ਕਰਕੇ ਉਹ ਇਹ ਸੋਚਦੇ ਵੀ ਇਹ ਖਾਂਦਾ, ਅਤੇ ਉਹ ਸ਼ਹਿਦ ਅਸੀਂ ਮੰਡੀ ਦੇ ਵਿੱਚ ਹੀ ਵੇਚਦੇ ਹਾਂ। ਬਸ ਉਹ 80 ਤੋਂ ਲੈ ਕੇ 100 ਦੇ ਕਰੀਬ। ਤੀਜੇ ਨੰਬਰ 'ਤੇ ਵੀ ਸ਼ਹਿਦ ਦਾ ਕੋਈ ਪੱਕਾ ਮੰਡੀਕਰਨ ਜ਼ਰੂਰ ਹੋਣਾ ਚਾਹੀਦਾ, ਜਿਵੇਂ ਕਿ ਕਣਕ ਝੋਨੇ ਦਾ। ਹੁਣ ਵਪਾਰੀ ਨੇ ਕਈ ਵਾਰੀ ਤਾਂ 60-70, ਜਿਹੜੇ ਛੋਟੇ ਬੀਕੀਪਰ ਆ ਉਹਨਾਂ ਨੂੰ 55-60-70 ਤੋਂ ਵੱਧ ਰੇਟ ਨਹੀਂ ਮਿਲਦਾ। ਚਲੋ ਜਿਵੇਂ ਕਿ ਸਾਡੇ ਕੋਲ 300-400 ਬਕਸਾ, ਅਸੀਂ 300-400 ਬਾਲਟੀ ਇਕੱਠੀ ਕਰ ਲੈਂਦੇ ਹਾਂ, ਅਸੀਂ ਤਾਂ ਫਿਰ ਵੀ ਉਹਨਾਂ ਤੋਂ 80 ਜਾਂ 100 ਲੈ ਜਾਂਦੇ ਹਾਂ। ਅਤੇ ਪਰ ਜਿਹੜਾ ਛੋਟਾ ਬੀਕੀਪਰ ਆ ਉਹਦੇ ਵਿੱਚ ਇਹਦਾ ਬਹੁਤ ਨੁਕਸਾਨ ਹੋ ਰਿਹਾ। ਕੁਛ ਬੀਕੀਪਰਾਂ ਨੇ ਮੱਖੀਆਂ ਰੱਖੀਆਂ, ਬਹੁਤ ਲੋਕਾਂ ਨੇ, ਮੇਰਾ ਪਿੰਡ ਔਲਖ ਦੇ ਵਿੱਚ ਵੀ ਘੱਟ ਤੋਂ ਘੱਟ 10 ਬੰਦਿਆਂ ਨੇ ਮੱਖੀਆਂ ਰੱਖੀਆਂ ਸੀ। ਅਤੇ ਇਸ ਟਾਈਮ ਅਸੀਂ ਬਿਲਕੁਲ 2 ਜਾਣੇ ਰਹਿ ਗਏ ਹਾਂ, ਸਿਰਫ ਇਸੇ ਕਰਕੇ ਜਦੋਂ ਤਾਂ ਸ਼ਾਇਦ ਕੋਈ ਪਿੰਡ ਦਾ ਬੰਦਾ ਕੋਟ ਲੈਣ ਵਾਸਤੇ ਜਾਂਦਾ ਤਾਂ ਉਹਨੂੰ 250 ਰੁਪਏ ਨੂੰ ਮਿਲਦਾ, ਅਤੇ ਜਦੋਂ ਕੋਈ ਉਹ ਮੇਰਾ ਰੇਟ ਪੂਰਾ ਮਿਲ ਜਾਂਦਾ, ਜਿਹੜਾ ਦੂਸਰਾ ਬੰਦਾ ਉਹ ਵੇਚਦਾ, ਅਤੇ ਉਹਦੇ ਕੋਲ 5-7 ਬਾਲਟੀਆਂ ਹੁੰਦੀਆਂ ਅਤੇ ਉਹਦਾ ਉਹੀ 50 ਰੁਪਏ 60 ਰੁਪਏ ਹੀ ਵਿਕਦਾ। ਦੂਜੇ ਬਕਸੇ ਦਿਖਾ ਦਿਓ। ਹਾਂਜੀ।
ਨਹੀਂ ਹੋਰ ਕਿੱਥੇ ਪਏ ਉਹ ਦਿਖਾ ਦਿੰਦੇ। ਅਬ ਇੱਧਰ ਵੀ ਪਏ ਆ 2-3। ਆ ਜਾਓ ਫਿਰ ਉਧਰ ਕਿਹੜਾ ਕਰ ਦਿਓ। ਇਹ ਹੁਣ ਅੱਗੇ ਸੀਗਾ ਜੀ ਆਪਣੇ ਪੰਜਾਬ ਦੇ ਵਿੱਚ ਥਾਂ ਬਹੁਤ ਸੀਗੇ ਰੱਖਣ ਨੂੰ, ਹੁਣ ਤਾਂ ਇਕੱਲੇ ਸੂਏ ਤੇ ਫੜੀਆਂ ਹੀ ਬਸ ਰਹਿ ਗਈਆਂ। ਰਾਜਸਥਾਨ ਦੇ ਵਿੱਚ ਹੁਣ ਬਹੁਤ ਖੁੱਲ੍ਹੇ ਥਾਂ ਜੇ ਉੱਥੇ ਵੀ, ਤੇ ਪਰ ਪੰਜਾਬ ਦੇ ਵਿੱਚ ਰੱਖਣ ਦੀ ਬਹੁਤ ਸਮੱਸਿਆ ਆਉਂਦੀ ਹੈ।